कुछ कट्टरपंथी पंजाब का माहौल खराब करने की साजिश रच रहे हैं, जबकि लुधियाना के सांसद रवनीत बिट्टू ने कहा कि उनके यह मंसूबे कभी कामयाब नहीं होने दिए जाएंगे। रवनीत बिट्टू के अनुसार पंजाब में कभी खालिस्तान नहीं बना है और न ही वह कभी बनने देंगे। माड़ी बर्क मारन का दस दस दिन अंदरों बड़ा नहीं निकलता, फिर आज तक करे पंताली पंताली मिनट तक इको गल चलाउंदे आ वी साडे बिट्टू नूं धमकी दित्ती आ। बाबे अपने राह दे तुरन तों पहलां सोच लैणा सी कि बाबे तेरे दी पछाण बूटा तों होई सी। खैर लीगल तरीके नाल चलदे आ, तैनूं इन्ना दस देणा चाहुंदा जिहड़ी बयानबाजी तूं पंजाब च करन डिया वी जे खालिस्तान बनाउणा अमरीका कनेडा दी धरती ते बना लो। खालिस्तान इक जगह दे टुकड़े दा नां नहीं बिट्टू, जिहड़ा खालिस्तान है ओह इक जगह दे टुकड़े दा नां नहीं गा। खालिस्तान बनावांगे तुहाडी हिक ते बनावांगे मेरे देश दे विच जिहड़े बैठे आ तुसीं आगू भाई करके बैठे आ। ਸ਼ਹੀਦਾਂ ਬੱਚਿਆਂ ਦਾ ਲਹੂ ਡੁੱਲਾ, ਉਹਦੇ ਲਈ ਅਮਰੀਕਾ ਦੀ ਸੰਗਤ ਇਕੱਠੀ ਹੋ ਕੇ ਅੱਜ ਰਿਮੈਂਬਰੈਂਸ ਡੇ 34ਵਾਂ ਫਰੀਡਮ ਰੈਲੀ ਮਾਰਚ ਕਰਨ ਡਈ ਆ। ਪਰ ਇਹ ਗੱਲ ਤੈਨੂੰ ਬਿੱਟੂ ਕੰਨ ਖੋਲ ਕੇ ਸੁਣ ਲੈ, ਵਿੱਚੇ ਕੈਪਟਨ ਗੱਲ ਸੁਣ ਲੈ ਓਏ। ਤੈਨੂੰ ਇੰਨੀ ਗਾਰੰਟੀ ਦਿੰਦੇ ਆ ਵੀ ਤੇਰੀ ਹਿੱਕ ਤੇ ਨਾਂ ਨਿਸ਼ਾਨ ਸਭ ਕੱਢਿਆ ਤਾਂ ਮੇਰਾ ਨਾਂ ਬਟਾ ਦੇਈ। ਸਾਥ ਦੇਣ ਵਾਲੇ ਵੀਰੋ ਤਗੜੇ ਹੋ ਜਾਓ, ਟਾਈਮ ਆ ਤੁਹਾਡੇ ਤੇ ਬਹੁਤ ਕੁਛ ਚੱਲਣਾ। ਇੱਕ ਨੀ ਆਉਣਾ ਬਹੁਤ, ਹੁਣ ਇਸ ਵੇਲੇ ਤਸ਼ੱਦਦ ਹੋਣੇ ਆ, ਬਹੁਤ ਕੁਛ ਹੋਣਾ। ਆਈ ਨੀ ਹਰ ਇੱਕ ਕਦਮ ਚੱਕਣਾ ਉਹ ਜਿਹਦੇ ਨਾਲ 2020 ਨੂੰ ਫੇਰ ਕਰ ਸਕਣ। ਸਿਰਫ ਸਿੰਘੋ ਇੱਕ ਮੌਕਾ ਦਿਓ, ਇੱਕ ਵੋਟ ਦੀ ਗੱਲ ਕਰਦੇ ਆ, ਡੈਮੋਕਰੇਟ ਤਰੀਕੇ ਨਾਲ ਉੱਥੇ ਦੀ ਗੱਲ ਕਰਦੇ ਆ ਨਾ, ਜਿਹੜੇ ਸੰਵਿਧਾਨ 'ਚ ਹੀ ਯਕੀਨ ਨਹੀਂ ਕਰਦੇ। UNO ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਆ, ਉਹ ਤੁਹਾਨੂੰ ਕਹਿੰਦੀ ਆ ਕਿ ਵੋਟਾਂ ਪਾਓ, ਸਾਨੂੰ ਦੱਸੋ ਕਿੰਨਿਆਂ ਨੂੰ ਖਾਲਿਸਤਾਨ ਚਾਹੀਦਾ। ਦੇਖੋ ਇਹ ਧਮਕੀਆਂ ਤਾਂ ਚੱਲਦੀਆਂ ਰਹਿੰਦੀਆਂ, ਸਿਕਿਉਰਿਟੀ ਤਾਂ ਸਿਕਿਉਰਿਟੀ ਦੀ ਕੋਈ ਲੋੜ ਨਹੀਂ ਗੀ। ਸਿਕਿਉਰਿਟੀ ਦਾ ਬੰਦੋਬਸਤ ਜਿਹੜਾ ਪਹਿਲਾਂ ਹੀ ਬਥੇਰਾ ਹੁੰਦਾ, ਨਾ ਅਸੀਂ ਇਹਨਾਂ ਤੋਂ ਡਰਨ ਵਾਲੇ ਹਾਂ। ਇੱਕ ਪਾਸੇ ਲੜਾਈ ਆ, ਇੱਕ ਪਾਸੇ ਦੇਸ਼ ਨੂੰ ਤੋੜਨ ਵਾਲੀਆਂ ਸ਼ਕਤੀਆਂ ਇਹ ਨੇ, ਇੱਕ ਪਾਸੇ ਆਪਾਂ ਲੋਕ ਸਾਰੇ ਹਿੰਦੁਸਤਾਨੀ ਪੰਜਾਬੀ ਹਾਂ ਜਿਹੜੇ ਦੇਸ਼ ਨੂੰ ਜੋੜਨ ਵਾਲੇ ਆ। ਇਹ ਤਾਂ ਕੁਛ ਲੋਕ ਬਾਹਰ ਬੈਠੇ ਆ ਜਿਹੜੇ ਉੱਥੇ ਲੁਕੇ ਬੈਠੇ, ਉੱਥੋਂ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਆ, ਕਿਸੇ ਨੂੰ ਕਦੇ ਫੰਡ ਕਰਕੇ ਪੈਸਾ ਮਨਸੂਬਾ ਆਪਣਾ ਕਿਸ ਤਰੀਕੇ ਨਾਲ ਟਾਰਗੇਟ ਕਿਲਿੰਗ ਕਰਾਉਣ ਲਈ ਇਹੋ ਜਿਹੇ ਕੰਮ ਕਰਦੇ ਰਹਿੰਦੇ ਆ, ਧਮਕੀਆਂ ਦਿੰਦੇ ਰਹਿੰਦੇ ਆ। ਇਹ ਉਹਨਾਂ ਦਾ ਕੰਮ ਆ, ਆਪਣੇ ਰੋਜ਼ ਜਵਾਨ ਸ਼ਹੀਦ ਹੁੰਦੇ ਆ, ਪੈਰਾਮਿਲਟਰੀ ਫੋਰਸ ਦੇ ਫੌਜੀ ਆਪਣੇ ਦੇਸ਼ ਲਈ। ਇਸ ਕਰਕੇ ਜੇ ਸੋਚਣ ਕਿਸੇ ਨੂੰ ਮਾਰ ਕੇ ਕਿਸੇ ਦੀ ਜਵਾਨ ਬੰਦ ਕਰ ਲੈਣਗੇ, ਉਰੇ ਤਾਂ ਇੱਕ ਨੂੰ ਮਾਰਨਗੇ ਲੱਖਾਂ ਖੜੇ ਹੋ ਜਾਣਗੇ। ਕੋਈ ਕਮੀ ਆ ਉਰੇ ਦੇਸ਼ ਦੇ ਦੇਸ਼ ਭਗਤਾਂ ਦੀ? ਇਸ ਕਰਕੇ ਇਹ ਤਾਂ ਬਾਹਰ ਲੁਕੇ ਬੈਠੇ ਆ ਜਿਹੜੇ ਰੋਜ਼, ਜੇ ਕੋਈ ਸੇਵਾ ਕਰਨੀ ਆ ਪੰਜਾਬ 'ਚ ਆ ਕੇ ਕੰਮ ਕਰੋ, ਕਿਸੇ ਗਰੀਬ ਦੀ ਮਦਦ ਕਰੋ, ਕਿਸੇ ਬੱਚਿਆਂ ਦੀ ਮਦਦ ਕਰੋ। ਕੈਂਸਰ ਆ ਉਰੇ, ਕੈਂਸਰ ਦੇ ਵਿੱਚ ਕਿਸ ਤਰੀਕੇ ਨਾਲ ਪੰਜਾਬੀਆਂ ਨੂੰ ਬਚਾਇਆ ਜਾਵੇ, ਉਹਦੇ ਵਿੱਚ ਆਪਣਾ ਯੋਗਦਾਨ ਪਾਓ। ਇਹੋ ਜਿਹੀਆਂ ਜਿਹੜੀਆਂ ਬਿਮਾਰੀਆਂ ਏ ਉਹਦੇ ਲਈ ਆ ਕੇ ਉਰੇ ਮਦਦ ਕਰੋ ਪੰਜਾਬੀਆਂ ਦੀ, ਨਾ ਕਿ ਉੱਥੇ ਤੁਸੀਂ ਸਿਰਫ, ਨਾਲੇ ਤੁਸੀਂ ਨਾ ਤੁਹਾਡੇ 'ਚ ਕੋਈ ਸਿੱਖੀ ਹੈ, ਤੁਸੀਂ ਸਿਰ 'ਤੇ ਟੋਪੀਆਂ ਪਾਈਆਂ, ਪਿੱਛੇ ਗੁੱਤਾਂ ਰੱਖੀਆਂ ਹੋਈਆਂ, ਤੁਸੀਂ ਗੱਲਾਂ ਖਾਲਿਸਤਾਨ ਅਤੇ ਧਰਮ ਦੀਆਂ ਕਰਦੇ ਹੋ। ਇਸ ਕਰਕੇ ਮੈਂ ਤਾਂ ਇਹ ਕਹਿਣਾ, ਅਕਾਲੀ ਦਲ, BJP, ਆਮ ਆਦਮੀ ਪਾਰਟੀ, CPI, CPM, ਕੋਈ ਪਾਰਟੀ ਹੈ, ਕਾਂਗਰਸ ਦੀ ਸਰਕਾਰ ਆ, ਕੋਈ ਪਾਰਟੀ, ਇੱਕ ਪਾਰਟੀ ਇਹਨਾਂ ਦੇ ਨਾਲ ਇਹਨਾਂ ਦੀ ਮਦਦ ਕਰਦੀ ਹੈ? ਇਹ ਤਾਂ ਰਿਜੈਕਟਿਡ ਲੋਕ ਨੇ, ਅਤੇ ਆਪਣੀ ਦੁਕਾਨਦਾਰੀ, ਆਪਣੇ ਆਕਿਆਂ ਨੂੰ ਖੁਸ਼ ਕਰਨ ਲਈ, ਜਿਹੜੇ ISI ਦੇ ਏਜੰਟ ਨੇ ਉਹਨਾਂ ਨੂੰ ਖੁਸ਼ ਕਰਨ ਲਈ ਇਹੋ ਜਿਹੀਆਂ ਧਮਕੀਆਂ ਦਿੰਦੇ ਰਹਿੰਦੇ ਆ, ਅਤੇ ਕੋਈ ਨਾ ਕੋਈ ਜਿਹੜਾ ਇੱਕ ਅੱਧੀ ਸਾਲ ਦੇ ਵਿੱਚ ਕੋਈ ਨਾ ਕੋਈ ਕਿਸੇ ਨੂੰ ਗੁੰਮਰਾਹ ਕਰਕੇ, ਕਿਉਂਕਿ ਪੈਸੇ ਨੇ, ਡਾਲਰ ਨੇ, ਪੌਂਡ ਨੇ, ਉਹ ਦੇ ਕੇ ਕਿਸੇ ਨਾ ਕਿਸੇ ਨੂੰ ਉਰੇ ਮਰਵਾ ਲੈਂਦੇ ਆ, ਪਰ ਉਹਦੇ ਨਾਲ ਕੋਈ ਉਰੇ ਗੱਲ ਨਹੀਂ ਬਣਨੀ। ਇਹ ਰੈਫਰੈਂਡਮ 2020 ਦੀ ਗੱਲ ਕਰਦੇ ਆ, ਮੈਂ ਦਾਅਵਾ ਕਰਦਾ ਪੰਜਾਬ 'ਚ ਇੱਕ ਵੀ ਵੋਟ ਆ ਜਿਹੜੀ ਉਹ ਇਹਨਾਂ ਨੂੰ ਨਹੀਂ ਪਊ।